من ساتل لیل والنهار وليا وحافظا وقائدا وناصرا ودليلا وعينا حتات اس کے نہو ارزق توون و تمت اہو فیہا طویلا یا رب محمد و آل محمد یا حسین ابن علی اغسنی یا حسین ابن علی اغسنی یا حسین ابن علی اغسنی میرا اللہ ذکر پاک نو قبول فرما تمام احباب دا شیعہ سنی صاحبان دا مومنین مومنات دا ہر قدم عبادت شمار فرما بانی مجلس بانی صفِ ادا برادر محترم بھائی جان رزق مال جان اولاد وسعت عطا فرما اس خاندان دے جتنے مرحومین دار فانی تو ٹر گئے مالک درجات بلند فرما آخری دعا ہے ہر شیعہ ہر سنی ہر ازادار ہر ماتمی تے واجب ہے جتنے دست دعا بلند ہو سکن جتنی بلند امین آک سب مالک مشکل وقت نازک دور حادی برحق حجت دوران امام العصر امام زمن دا جلد ظہور فرما رب صلی اللہ محمد و آل محمد صلوات و ماشاءاللہ ڈھیر سارے بیٹھے ہو میرے ایمان صلوات سارے انو یاد ہے کوشش کرو بابا دے بلند اللہم صلی اللہ نعرے تکبیر اللہ اکبر نعرے رسالت یا رسول اللہ نعرے حیدری یا علی علیہ السلام 16,000 قرآن دے ختم دے ثواب مل دے اس بندے نو جڑا بندہ ایک دفعہ نام علی چھین حاضر بیٹھے ہو نا میں ناول نہیں کھڑا پڑھ دا نہ ہی میں کوئی افسانہ کھڑا پڑھ دا مذہب حقہ دی بہت بڑی کتاب بحار الانوار محمد باقر مجلسی کرے ویت لکھیے چھے میں مولا تو جے بادشاہ فرمایا جڑا بندہ میرے داد علی دا نا ایک دفعہ چاہے کتنی دفعہ چاہے ایک دفعہ جڑا بندہ آکھے یا علی امام فرمایا یا علی دیئے پچھے ختم ہو سی اللہ اس بندے دے نام اعمال چھے 16,000 قرآن دے ختم دے ثواب درج کرسی ملہ دے پڑے ہوئے نہیں یچے میں امام پڑے ہو سن یا میرے داد علی پڑے ہو سن ہاتھ بلند کر کے اچانا رہے حیدری حاضری مقصد لمبا پڑھنا مقصد نہیں میرے بعد میرے نہتی باجی بولے ترام پیارے بھائی ملک علی رضا صاحب تشریف فرمائن بانی دی میری حیثیت ایک 70 اس بی بی دے دکھان دی پڑھ دا جیندے بھرا 18 تے کبر وطن تے نہ بن سا بلا ہوئے جنہ ہائی کی تے الحمدللہ میرے ایسے دے آنسو آگئے بھرا 18 کبر وطن تے نہ بن سکی ہر مجلس ہی تھے میں جملہ نہیں پڑھ دا میں ایک بھائی جان ایک مجلس پڑھنی ہوئے جلال پروجیکٹ آئیں گجرات دے نال ٹائم آئی میرا 10 to 11 میں اسے چودھری صاحب پہنچ گیا بانی صاحب میری منت کی تھی سید حسین دادا کرے ایک مہربانی کر میں کہا جی دسو میں نے وعدے 4-5 دن تھی گئے ساڑی ہمشیرہ انگلینڈ فوت ہوئی ہے ہوں دا میت لے کے لاہور ایئرپورٹ تے میرا رشتہ دار آگے میں کہ یار ایڈا لمبا سفر کیتا نے موت حق کے مر جانے ہر کسے فانی جہانے اتھے قبرستان کوئی نہیں میں نے وعدے شاہ جی قبرستان تا ہی میں کہ پھر اتنی کیوں مشکل کیتی نے اوک کیتا نے میں نے وعدے شاہ جی ساڑی مجبوری ہے ساڑا کوئی بھرا ہوئے آتا خیر ہے ساڑھی بہنے ساڑھی غیرت دا مسئلہ ایسا نہ چاندے اپنی بہن دی کبر وطن تو دور بنے میں آگا آئے ہو حسین دی بہن تیرا اپنے
ਬਿਰਾ 18 ਕੋਈ ਕਰਬਲਾ ਸੁੱਤਾ ਪਿਆ ਕੋਈ ਮਦੀਨੇ ਸੁੱਤਾ ਪਿਆ ਬਹਿਣ 1600 ਮੀਲ ਦੂਰ ਸ਼ਾਮ ਸੁੱਤੀ ਮਰਹਬਾ ਮਰਹਬਾ ਆਵਰੀ ਨੇ ਬਈ ਅਲਹਮਦੁਲਿਲਾ ਮੇਰੇ ਹਿੱਸੇ ਦੇ ਆਂਸੂ ਆ ਗਏ ਮਜ਼ਮੂਨ ਦਾ ਵਕਤ ਹੈ ਹੀ ਕੋਈ ਨਹੀਂ ਅਤੇ ਨਾ ਹੀ ਮੈਂ ਕੋਈ ਮਜ਼ਮੂਨ ਪੜ੍ਹਨਾ ਚਾਹੁੰਦਾ ਇਸੇ ਬੀਬੀ ਦਾ ਇੱਕ ਦੁੱਖ ਮੈਂ ਪੜ੍ਹਨਾ ਭਰਾ ਦੀ ਕਬਰ 'ਤੇ ਆ ਬੈਠੀ ਜਿੱਦਾਂ ਦੂਜੀ ਵਾਰੀ ਸ਼ਾਮ ਗਈ ਹੈ ਨਾ ਹੁਸੈਨ ਭਰਾ ਦੀ ਕਬਰ 'ਤੇ ਬੈਠੀ ਅਤੇ ਪਤਾ ਨਹੀਂ ਕਿਵੇਂ ਬੈਠੀ ਖੁਦਾ ਦੀ ਕਸਮ ਸਰ ਵੀ ਜ਼ਖਮੀ ਆਈ ਹੱਥ ਵੀ ਜ਼ਖਮੀ ਹਨ ਭਾਈ ਮੇਰੇ ਪਾਸੇ ਵੇਖੀ ਭਰਾ ਦੀ ਕਬਰ 'ਤੇ ਬਹਿ ਕੇ ਨਾ ਰੋ ਰੋ ਕੇ ਬੈਠੀ ਆਦੀ ਆਈ ਮੈਡਾ ਇਹੋ ਸਫ਼ਰ ਅਖੀਰੀ ਹੈ ਨਹੀਂ ਵਤਨ ਤੇ ਕਬਰ ਨਸੀਬ ਹਾਏ ਤਾਂ ਕਰਜਾ ਹਾਏ ਤਾਂ ਕਰਜਾ ਮੈਡਾ ਇਹੋ ਸਫ਼ਰ ਅਖੀਰੀ ਹੈ ਨਹੀਂ ਵਤਨ ਤੇ ਕਬਰ ਨਸੀਬੇ ਬੀਬੀ ਆਦੀ ਮੈਂ ਸ਼ਾਮ ਦੇ ਪਾਸੇ ਵਹਿੰਦੀ ਪਈ ਹਾਂ ਮੇਰੇ ਹਿਨ ਹਾਲਾਤ ਅਜੀਬੇ ਬਿਰਾਂ ਦੀ ਕਬਰ 'ਤੇ ਮੱਥਾ ਮਾਰ ਕੇ ਆਦੀਏ ਸੁਣ ਮੌਤ ਮੇਰੀ ਪੜ ਫਾਤੇ ਆ ਛੋੜੇ ਤੈਕੂੰ ਪਿਓ ਦਾ ਸ਼ਹਿਰ ਕਰੀ ਵੇ ਬੀਬੀ ਆਦੀ ਤੈਨੂੰ ਰਾਹੀ ਆਣ ਇਤਲਾ ਦੇ ਸਿਨ ਮਰ ਗਈ ਏ ਵੇ ਬੀਬੀ ਆਦੀ ਸ਼ਬੀਰ ਤੇਰਾ ਵਤਨ ਹੈ ਕਰਬਲਾ ਮਦੀਨਾ ਮੇਰੇ ਨਾਨੇ ਮੁਹੰਮਦ ਦੇ ਬਕੀਆ ਮੇਰੇ ਹਸਨ ਬਿਰਾ ਦੇ ਨਜਫ ਬਾਬੇ ਅਲੀ ਦੇ ਇੱਥੇ ਹਾਏ ਕਰੇ ਤੇ 70 ਦਾ ਹੱਕ ਅਦਾ ਹੋਵੇ ਬਿਰਾ ਦੀ ਕਬਰ 'ਤੇ ਮੱਥਾ ਮਾਰ ਕੇ ਆਦੀ ਸ਼ਬੀਰ ਗੌਰ ਨਾਲ ਸੁਣ ਮੈਂ ਉਜੜੀ ਦੇ ਵਤਨ ਦਾ ਨਾਂ ਹੈ ਸ਼ਾਮ ਹੁਣ ਮੇਰੇ ਪਾਸੇ ਵੇਖੇ ਮਤ ਤੇਰੇ ਪਾਸੇ ਨਾਲ ਸ਼ਾਮ ਦਾ ਕਹਿ ਦੀ ਬੈਠਾ ਹੁਣ ਮੇਰੇ ਪਾਸੇ ਵੇਖੇ ਤੇਰੀਆਂ ਬਹਿਣਾਂ ਦੇ ਤਾਂ ਬਿਸਮਿਲਾ ਕਰਾਂ ਮੈਂ ਉਜੜੀ ਦੇ ਵਤਨ ਦਾ ਨਾਂ ਹੈ ਸ਼ਾਮ ਮਿੰਨਤ ਕਰਦੀ ਹਾਂ ਜਦੋਂ ਮੇਰਾ ਸਜਾਦ ਛੱਡੀ ਮੇਰੇ ਸ਼ਹਿਰ ਜ਼ਰੂਰ ਆਵੇਂ ਫਿਰਾਂ ਦੀ ਕਬਰ ਤੋਂ ਉੱਠੀ ਇੰਝ 7 ਕਦਮ ਚਾਹ ਕੇ ਨਾ ਫਿਰਾਂ ਦੀ ਕਬਰ ਤੋਂ ਵੱਤ ਬੀਬੀ ਨੂੰ ਕੋਈ ਖਿਆਲ ਆਇਆ ਇੰਝ ਫਿਰਾਂ ਦੀ ਕਬਰ ਵਾਲੇ ਪਾਸੇ ਹਸਰਤ ਭਰੀ ਨਿਗਾਹ ਵੇਖ ਕੇ ਦੀ ਸ਼ਬੀਰ ਭੈਣ ਮਿੰਨਤ ਕਰਦੀ ਆਈ ਹੋ ਸਕੀ ਤਾਂ ਮੇਰੀ ਜੋੜੀ ਵੀ ਨਾਲ ਲਈ ਆਵੇ ਮੇਰੇ ਰੌਣ ਮੁਹੰਮਦ ਹੀ ਨਾਲ ਲਈ ਆਵੇ ਹੁਸੈਨ ਮੇਰੀ ਤਾਂ ਨਸਲ ਮੁੱਕ ਗਈ ਵਾਹ ਬਈ ਵਾਹ ਵਾਹ ਬਈ ਵਾਹ ਬੜਾ ਬੜਾ ਕਿਆ ਬਾਤ ਹੈ ਬਿਸਮਿਲ੍ਲਾ ਕਰਾਂ ਬੜੇ ਪੁਰਾਣੇ ਆਜ਼ਾਦਾਰ ਹੋ ਬੜੀ ਰੂਹਾਨੀਅਤ ਅਲੀ ਮਜਲੇ ਸੀ ਆ ਗਿਆ ਮੈਂ ਵਿੰਡ ਦੇ ਕਰੀਬ ਸਲਾਮ ਕਰਕੇ ਟੁਰ ਗਈ ਸ਼ਾਮ ਦੇ ਬਾਹਰੋਂ ਬੀਬੀ ਦਾ ਕਾਫਲਾ ਪਹੁੰਚਾ ਕੌਣ ਕੌਣ ਆਈ ਕਾਫਲੇ 'ਚ ਆਲੀ ਹਸੈਨ ਜਨਾਬੇ ਫਿਜ਼ਾ ਸਰਕਾਰੇ ਸਜਾਦ ਸਰਕਾਰੇ ਬਾਕਿਰ ਬੀਬੀ ਦਾ ਕਿਆਮ ਹੋਇਆ ਬੀਬੀ ਫਰਮਾਇਆ ਅੰਮਾ ਮੈਨੂੰ ਹੁਸੈਨ ਦੇ ਖੂਨ ਦੀ ਖੁਸ਼ਬੂ ਪਈ ਆਉਂਦੀ ਫਿਜ਼ਾ ਦੀ ਕਿਵੇਂ ਅੰਮਾ ਯਾਦ ਕਰੋ ਨਾ ਜਿੱਦਾਂ ਪਹਿਲੀ ਦਫ਼ਾ ਆਇਆ ਸਾਡਾ ਕਾਫਲਾ ਇੱਥਾਂ ਹੀ ਰੁਕੀ ਆਈ ਇੱਥੇ ਇੱਕ ਬਾਗ ਆਈ ਉਸ ਬਾਗ 'ਚ ਇੱਕ ਦਰਖਤ ਆਈ ਜਿਹਦਾ ਨਾਂ ਹੈ ਤਗਰ ਉਸ ਦਰਖਤ ਨਾਲ ਮੁਸਲਮਾਨਾਂ ਮੇਰੇ ਗਰੀਬ ਭਰਾ ਦੇ ਸਰ ਅਲੀ ਸਾਮ ਖੜੀ ਕੀਤੀ ਆਈ ਅੰਮਾ ਮੇਰਾ ਦਿਲ ਭਰਾ ਨੂੰ ਰੱਜ ਕੇ ਰੋਵਣ ਦੇ ਸਬੱਬ ਤਲਾਸ਼ ਕਰਦੀ ਵਧੀਆ ਇੱਕ ਵੇਖਾ ਉਹ ਦਰਖਤ ਮੌਜੂਦ ਹੈ ਬਜ਼ੁਰਗ ਇੰਨੇ ਪੜਦੇ ਹਨ ਚਾਚਾ ਜਨਾਬੇ ਫਿਜ਼ਾ ਟੁਰ ਪਈ ਦਰਖਤ ਵੀ ਮੌਜੂਦ ਆਈ ਕੈਫੀਅਤ ਅਜੀਬ ਆਈ ਦਰਖਤ ਦੇ ਪੱਤਿਆਂ 'ਚੋਂ ਖੂਨ ਦੇ ਕਤਰੇ ਜ਼ਮੀਨ 'ਤੇ ਡਾਂਦੇ ਪਏ ਹਨ ਸਫੈਦ ਰੰਗ ਦੇ ਪਰਿੰਦੇ ਹਨ ਖੂਨ 'ਚ ਪਰ ਮਸ ਕਰਦੇ ਹਨ ਅਤੇ ਪਰਿੰਦੇ ਪਰ ਮਾਰ ਮਾਰ ਮਰ ਵੈਂਦੇ ਹਨ ਫਿਜ਼ਾ ਉਬਾਲੇ ਕਦਮ 'ਚ ਆਏ ਅਲੀ ਦੀ ਧੀ ਆ ਭਰਾ ਦਾ ਜ਼ਿੰਦਾ ਮੌਜੂਜ਼ਾ ਵੇ ਤੇਰਾ ਰੋਮੈਂਟ ਦਿਲੇ ਤੇ ਸਬੱਬ ਮੌਜੂਦ ਹੈ ਮੈਂ ਵੇਖ ਪਈਆਂ ਦਰਖਤ ਖਲੋਤੇ ਆਏ 70 ਜਿਹੜਾ ਬੰਦਾ ਤੇ ਮੈਂ ਸਵੇਰ ਦਾ ਮਜਲੇ ਸਿਚਾਇਆ ਅਤੇ ਮੇਰੇ ਮੂੰਹ 'ਚੋਂ ਹਾਏ ਉੱਚੀ ਨਹੀਂ ਨਿਕਲ ਸਕੀ ਮੈਂ ਵਾਅਦਾ ਕਰਦਾ ਤੇਰੇ ਮੂੰਹ 'ਚੋਂ ਉੱਚੀ ਹਾਏ ਨਿਕਲ ਸੀ ਜੀ ਹਾਜ਼ਰ ਬੈਠੇ ਤਾਂ ਬੀਬੀ ਆਦੀ ਅੰਮਾ ਵੱਤ ਮੇਰਾ ਹੱਥ ਨੱਪ ਅਤੇ ਮੈਨੂੰ ਲੈ ਚੱਲ ਹੱਕ ਤਾਂ ਬਣਦਾ ਹੀ ਮਾਂ ਤਾਂ ਫਿਜ਼ਾ ਹੀ ਨਾ ਹੱਕ ਤਾਂ ਬਣਦਾ ਹੀ ਫਿਜ਼ਾ ਆਖਿਆ ਮੇਰਾ ਹੱਥ ਨੱਪ ਬੀਬੀ ਆਦੀ ਤੁਸਾਂ ਮੇਰਾ ਹੱਥ ਨੱਪੋ ਮੈਨੂੰ ਲੈ ਚਲੋ ਕਿਉਂ ਬੀਬੀ ਆਦੀ ਅੰਮਾ ਜਦਾਂ ਦੀ ਸ਼ਾਮ 'ਚ ਵੱਲੀਆਂ ਮੇਰੀ ਬਿਨਾਈ ਮੁੱਕ ਗਈ ਮੈਨੂੰ ਨਜ਼ਰ ਕੁਝ ਨਹੀਂ ਆਉਂਦਾ ਅੰਮਾ ਮੇਰਾ ਹੱਥ ਨੱਪ ਕੇ ਲੈ ਚਲੋ ਜਨਾਬੇ ਫਿਜ਼ਾ ਹੱਥ ਨੱਪ ਕੇ ਲੈ ਗਈ ਜਵਾਨੋ ਤੁਹਾਡੇ ਹਿੱਸੇ ਦਾ ਵਹਿਣ ਪਿਆ ਕਰਦਾ ਹੱਥ ਨੱਪ ਕੇ ਲੈ ਗਈ ਆਲੀਆ ਇਹ ਦਰਖਤ ਤਾਰੀਖ ਆਦੀ ਸ਼ਾਮ ਦੇ ਜੰਗਲ 'ਚ ਖਲੋ ਕੇ ਇੰਝ ਦਰਖਤ ਨੂੰ ਹਾਨ ਨਾਲ ਲਾ ਕੇ ਓਨ ਮੁਹੰਮਦ ਦੀ ਅੰਮਾ ਤਰਾਏ ਵਹਿਣ ਕੀਤੇ ਸੁਣਾਵਾਂ ਵਹਿਣ ਕਿਤਨੇ ਵਹਿਣ ਇੱਕ ਵਾਰੀ ਮੈਂ ਤੁਹਾਡੀ ਜ਼ਬਾਨੀ ਸੁਣਨਾ ਚਾਹੁੰਦਾ ਕਿਤਨੇ ਵਹਿਣ ਸਾਰੇ ਬੋਲੋ ਬਈ ਤਰਾਏ ਵਹਿਣ ਪਹਿਲਾ ਵਹਿਣ ਕਰਕੇ ਆਦੀ ਹੁਸੈਨ
हुसैन हुसैन पिंडी भट्टिया लिया पता नहीं कितने बारी बीबी आखे हुसैन हुसैन बहन वाद शाम आई गई दो जवैन कर गया दिए हुसैन परिंदे मरदे वेंदे शबीर परिंदे मरदे वेंदे भैन जा जी दी अलमत मेरा हाथ मैं गलत बड़ा चौधरी साहब सैन मेरी शिफात न करे रिवायत ठीक होए कितनी हाय करे सजकार सजात वादे में त्रिज वेण जा नहीं मुख एक हरामी दे हाथ जो कोई लोहे दी शय आई पिंडी बड़ियां ले हराम जादे रूआ चीज आलिया दे सर ते मारी ये हाथ छोट गए ने फिजा दी आवाज पया दी आई सजा मेरे पीछे मैं आप पढ़ने वो भी बानी है मैं भी बानी आलिया दे हाथ छुट गए जमीन ते झड़ पई आखो ते करे वे दस हारा लवा मिंबर दी कसम है भाई जान तारीख है जखा नाल पड़े जिथे वेण पई करेंदी आई उते पानी दे चश्मा आई जेले वेण पई करेंदी आई पानी दरंग सफेद आई जेले झड़िए पानी दरंग लाल फिजा दी आई सजा मारो जा सीने ते जेड़ा मातमी बैठे हलके दा भला होवे मैं आली यदि हुरमत पड़ा तू मातम न करे यार भला होवे हौसले नाल हौसले नाल हौसले नाल सैयदा दे अम्मा मेरी मां मर गई हुक्म कर केड़ी शलया मैं फिजा दी सजाद परदेस मैं पर्दा बने निया तुसा प्यो ते पुत्र पानी दियो मैं भिरावा मोई नु उसल दे नूरी कनात लग गई पंज पीर आले ओ फिजा गुसल देनी रही सजाद ते बाकर पानी देंदे रहे एक घंटा नहीं चौधरी साहब दो घंटे नहीं जेले त्राए घंटे गुजरे फिजा मुंह ते मातम करे दी बाहर आई रो रो के भैया दिए सजाद बानी शरीयत मैनु मसला डसा अम्मा केड़ा मसला पुछ दे ओ फिजा दी अल्लाह दे ना ते डसा मैयत दी कोई जा कोश करे वने तेरे नाने मुहम्मद दी शरीयत दा के हुक्म है सैयदा दे अम्मा पानी जरूर पावना है ओ पिंडी भट्टियां ले आ पानी दा नाम आए फिजा दियां तलियां जमीन ते लगियां ना हकल मार के आ दिए सजाद जेले पानी पैनी आ फिरावा मोई दा मैया त हाल वेंदा आ हौले हौले आवाजां दी अम्मा पानी ना पा सदके भाई सदके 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 जावा सदके जावा भला होवे हर बंदे दा हक बनदे बिस्मिल्ला करा हर बंदे दा हक बनदे सीने ते मार रोवण आले जी तुहाडा नां उसी मातमिया जी तुहाडा नां उसी मिल गया गुसल गुसल तो बाद बोलो यार ऐसा घर कोई नहीं जिस घर मौत ना आई होवे हर घर मौत आई शरीयत नहीं मत को फतवा चलावे शरीयत नहीं रिवाज दुनिया रस्म जमाना सावरे जेडे अमीरों पेके जेडे गरीबों पिंडी भट्टिया ले ओधी मर जावे कफन हमेशा पेके दे नक्शा तबना आम घर दी धी
ਬਣਾਈ, ਅਲੀ ਜੈਸੇ ਬਾਦਸ਼ਾਹ ਦੀ ਆਈ, ਹਸਨ ਤੇ ਹੁਸੈਨ ਦੀ ਭੇਣ ਆਈ, ਗੁਸਲ ਤੋਂ ਬਾਅਦ ਫਿਜ਼ਾ ਸਜਾਦ ਵਧਾਏ, ਸਜਾਦ ਕਫਨ ਦੇ ਕਫਨ ਦਾ ਨਾਮ ਆਏ ਫੱਟੀਓ ਯਬਾ ਲਹਾ ਗਿਆ ਦਾ ਖੜਾਈਓ ਅਰਮਾਨ ਅੱਜ ਮਦੀਨਾ ਹੋਵੇ ਹਾ ਆਖਰੀ ਵੈਣ ਜ਼ਿਆਦਾ ਪੜ ਗਿਆ ਬਾਣੀ ਮੈਂ ਪਹਿਲੇ ਆਖੇ ਬਾਣੀ ਦੀ ਹੈਸੀਅਤ ਆਈ ਜੀ ਬਾਬਾ ਜੀ ਬਾਬਾ ਜ਼ਿਆਦਾ ਪੜ ਗਿਆ ਇਜ਼ਤਾਂ ਵਾਲੇ ਬਿਰਾ ਦੇ ਹਵਾਲੇ ਮਿੰਬਰ ਗੁਸਲ ਮਿਲ ਗਿਆ ਕਫਨ ਜਿਹੜਾ ਫਰਜ਼ ਆਈ ਮਾਂ ਨੂੰ ਕਫਨ ਪਵਾਏ ਮਈਆ ਤਿਆਰ ਸ਼ਾਮ ਦਾ ਜੰਗਲ ਚਾਰ ਪਾਈ ਸੋਹਣੀ ਮਈਅਤ ਕਿਸ ਤੇ ਚਾਹੁੰਦੇ ਹੋ ਚਾਰ ਪਾਈ ਇੰਨੀ ਆਉਂਦੀ ਨਾ ਸੋਹਣੀ ਚਾਰ ਪਾਈ ਵਾਰਿਸ ਬਣਾਉਂਦੇ ਨੇ ਪਲੰਗ ਸੋਹਣਾ ਆਉਂਦਾ ਮੈਂ ਚੌਧਰੀ ਸਾਹਿਬ ਘਰ ਰਵਾਂ ਵਤਨ ਤੇ ਆਵਾਂ ਸਾਡੇ ਪਿੰਡ ਕੋਈ ਫੌਤਕੀ ਹੋ ਜਾਏ ਤਲਕੀਨ ਮੈਂ ਪੜ੍ਹਦਾ ਸਵਾਬ ਹੈ ਨਾ ਮੈਂ ਅੱਖਾਂ ਨਾਲ ਕੁਰਾਨ ਦੀ ਕਸਮ ਮੁਸ਼ਾਹਦੇ ਕਰਦਾ ਰਹਿਣਾ ਜਿਹੜੇ ਗਰੀਬ ਵਾਰਿਸ ਹੋਵੇ ਆਪਣੇ ਘਰ ਚਾਰ ਪਾਈ ਸੋਹਣੀ ਨਾ ਹੋਵੇ ਗਵਾੜੀਆਂ ਦੇ ਘਰੋਂ ਮੰਗ ਲੈਂਦੇ ਲੋਕ ਇੰਨਾ ਆਖਿਰ ਯਾਰ ਮਈਆ ਤੂੰ ਚਾਰ ਪਾਈ ਸੋਹਣੀ ਨੇ ਦਿੱਤੀ ਮੈਂ ਤੇਰਾ ਇਮਤਿਹਾਨ ਲਈ ਮੈਂ ਅੱਗੇ ਸ਼ਾਮ ਦਾ ਜੰਗਲ ਆਈ ਚਾਰ ਪਾਈ ਸੋਹਣੀ ਆਈ ਮਿੰਬਰ ਦੀ ਕਸਮ ਮੈਂ ਤੁਸਾਂ ਤਹਾਈ ਵੀ ਨਹੀਂ ਕੀਤੀ ਲਿਆ ਕੁਰਾਨ ਮੈਂ ਸਰ ਤੇ ਚੈਨਾ ਨਾ ਚਾਰ ਪਾਈ ਆਈ ਨਾ ਪਲੰਗ ਆਈ ਏਡਾ ਗਰੀਬ ਸਜਾਦ ਆਈ ਚਾਰ ਲੱਕੜੀ ਤੇ ਮਾਂ ਦਾ ਮਈਅਤ ਰੱਖਸ ਹੱਕਲ ਮਾਰ ਗਿਆ ਦੇ ਬਾਬਾ ਸੋਹਣਾ ਲੱਗਦਾ ਹੈ ਜੀ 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 ਬਿਸਮਿਲਲਾ ਕਰ ਹੱਥ ਨਹੀਂ ਜੋੜਨੇ ਹੱਥ ਨਹੀਂ ਜੋੜਨੇ ਮੇਰੀ ਤਾਂ ਨੌਕਰੀ ਹੈ ਬਾਬਾ ਭੈਣ ਮਰ ਗਈ ਹੈ ਇੱਥੇ ਬਜ਼ੁਰਗਾਂ ਦੇ ਇੱਕ ਬੰਦ ਯਾਦ ਆ ਕੇ ਪੜਾ ਚਾ ਬਜ਼ੁਰਗ ਦਾ ਕੇ ਇੱਥੇ ਇੱਕ ਬੰਦ ਪੜਦੇ ਹਨ ਸਜਾਦ ਦੀ ਆਵਾਜ਼ ਕਰਬਲਾ ਪਹੁੰਚੀ ਹੁਸੈਨ ਕਬਰ ਚੋਂ ਬਾਹਰ ਆਏ ਅਕਬਰ ਦੀ ਕਬਰ ਤੇ ਮਜ਼ਲੂਮੇ ਕਰਬਲਾ ਸੱਜਾ ਹੱਥ ਰੱਖਿਆ ਰੋਂਦੇ ਹੀ ਬੈਠੇ ਤੇ ਰੋ ਰੋ ਕੇ ਬੈਠੇ ਆ ਦਿਨੋਂ ਉੱਠੀ ਛੋੜ ਮਜ਼ਾਰ ਹੁਣ ਸ਼ਾਮ ਵਜਾ ਮੇਰੇ ਨਾਨੇ ਦੀ ਤਸਵੀਰੇ ਮਾਂ ਮਰ ਗਈ ਅੱਜ ਸ਼ਾਮ ਭਲਾ ਹੋਵੇ ਮੇਰਾ ਦਿਲ ਆ ਦੇ ਉਹ ਆਖਰੀ ਬੰਦੇ ਤਾਈਂ ਹਰ ਬੰਦਾ ਮੁਕਾਨ ਸ਼ਾਮਿਲ ਹੋ ਜਾਵੇ ਅਜ਼ਾਦਾਰਾ ਜੀ ਤੁਹਾਡਾ ਨਾਂ ਲਿਖੀ ਜਾਵੇ ਮਾਤਮੀਆ ਜੀ ਨਾਂ ਲਿਖੀ ਜਾਵੇ ਬਜ਼ੁਰਗ ਦਾ ਕਰਨੇ ਪੜਦੇ ਹਨ ਸਤਵੇਂ ਕਦਮ ਤੇ ਜਨਾ ਲੱਗੀ ਆ ਫਿਜ਼ਾ ਦੇ ਮੁੰਡੇ ਤੇ ਦੋ ਹੱਥ ਆਏ ਹੌਲੀ ਹੌਲੀ ਆਵਾਜ਼ ਪਈ ਆਉਂਦੀ ਹੈ ਫਿਜ਼ਾ ਸੁਜਾਣ ਮੈਂ ਮੁਹੰਮਦ ਆ ਗਿਆ ਵੱਤ ਆਵਾਜ਼ ਆਈ ਹੈ ਫਿਜ਼ਾ ਮੈਂ ਨਜਫ ਦਾ ਵਾਲੀ ਅਲੀ ਆ ਗਿਆ ਵੱਤ ਆਵਾਜ਼ ਆਈ ਅੰਮਾ ਮੈਂ ਹਸਨ ਅਮੀਰ ਆ ਗਿਆ ਮੈਨੇ ਮਿੰਬਰ ਦੀ ਕਸਮ ਆਈ ਪਿੰਡੀ ਫੱਟੀਆਂ ਲਿਆ ਚੌਥੀ ਆਵਾਜ਼ ਹੀ ਹੋ ਜਾਈ ਆਈ ਹੈ ਬੀਬੀ ਦਾ ਮਈਆ ਹਲ ਗਈ ਹੈ ਹੌਲੀ ਹੌਲੀ ਆਵਾਜ਼ ਪਈ ਆਉਂਦੀ ਅੰਮਾ ਪਹਿਲੇ ਆਵਣ ਵਾਲੇ ਅਮੀਰ ਆਏ ਮੈਂ ਕਰਬਲਾ ਦਾ ਗਰੀਬ ਵੱਤ ਆਵਾਜ਼ ਆਈਏ ਮੈਂ ਅਕਬਰਾਂ ਵੱਤ ਆਵਾਜ਼ ਆਈਏ ਮੈਂ ਹਸਨ ਦਾ ਯਤੀਮਾਂ ਬੀਬੀ ਦਾ ਮਈਆ ਤਾਂ ਹਲ ਗਈ ਹੈ ਹੌਲੀ ਹੌਲੀ ਆਵਾਜ਼ ਪਈ ਆਉਂਦੀ ਅੰਮਾ ਅੱਲਾ ਦੇ ਨਾਂ ਤੇ ਦੱਸਾ ਜਾਂ ਨਹੀਂ ਆਇਆ ਸੁਣ ਮੌਤ ਮੇਰੀ ਤੇ ਅੰਮਾ ਉਮਾ ਮੈਂ ਤਾਂ ਛੁੜੇਂਦਾ ਪਿਆ ਐ ਤੁਹਾਡਾ ਦਿਲ ਬਣ ਗਿਆ ਇੱਕ ਬੰਦ ਹੋਰ ਪੜਨ ਜਾ ਸਾਰੇ ਸੱਜਣ ਆ ਗਏ ਮੈਨੂੰ ਕੁਰਾਨ ਦੀ ਕਸਮ ਮੇਰੇ ਜਵਾਨੋ ਮਾਤਮੀਓ ਦੋ ਸ਼ਹਿਜ਼ਾਦੇ ਨਾ ਮਾਮੇ ਲਖੀ ਹੋਏ ਹੱਥ ਬੰਨ ਕੇ ਪਿਆ ਦਿਨ ਅਕਬਰ ਫਿਰਾ ਇਜਾਜ਼ਤ ਮਾਂ ਦਾ ਮੂੰਹ ਵੇਖ ਲਵੀ ਹਾਲੀਏ ਕਫਨ ਚੋਂ ਹੱਥ ਵਧਾ ਕੇ ਆ ਦੀ ਆਓ ਮੇਰੇ ਗਰੀਬ ਬਚੜੇ ਆਓ ਮੇਰੇ ਅੱਲਾ ਰਾਸੀ ਬਚੜੇ
ماں دے میت دے جھن پین رو رو کے بدن ماں اللہ دے نا دے ڈسا جین دے آسرے تے ٹوری وطن تہائے تے او ویر میت دے آئی غازی دی آوازاں دی آیا تا کھڑا میرے بازو جو کوئی نہیں میرے بازو ہو منا ان شام اللہ